डॉक्टर अमर सिंह आजाद अते होर सेहत माहिरां दे मुताबक सदा तंदरुस्त रहन दे नुक्ते गुरबाणी सेदत खेती दी गल मसले सारे करेगी हल। संपूर्ण खेती पूरन रोजगार जहर युक्त तो जहर मुक्त बल एक सफर फगवाड़ा गुड ग्रो क्रॉपिंग सिस्टम दे सफल खेती मॉडल दे नाल नाल होर सहायक कितियां तो इलावा समाजिक आर्थिक अते राजनीतिक मसलियां नाल संबंधित जानकारी चाहुंदे हो तो तुसी तुहाडा अपना मनुक्ता पक्षी यूट्यूब दरबारे खालसा चैनल सब्सक्राइब करो अते शेयर करके प्रचार विच हिस्सा पाओ। खालसा भाई फतेह जी, बेसिकली अज दरबारे खालसा चैनल वाले वीर जी इतने आए हुए ने पिंड तलेता दे विच जिहड़ा इत्थे किसानां दा सैमीनार हो रहा। ये पिंड दे विच जिहड़ा फगवाड़ा गुड़ गुड़ सिस्टम हैगा उहदी तकनीक इत्थे देखी जा रही है। बड़े किसान दूरों दूरों चल के आए आ, कुछ किसान सानूं मिले ने, असीं इहनां तों पुछदे आ इहनां दा अनुभव की रहा कर रहे ने खेती। हांजी वीर जी, किहड़ी जगह तों आए हो आप? हांजी, पहलां तां सति श्री अकाल जी सारे वीरां नूं। मेरा नाम सुखपाल सिंह, पिंड दयालपुरा भाईका जी, जिला बठिंडा तों। तो मैं अज अपने दोस्तों नाल लैके इत्थे पहुंचा जिहड़ी दुनिया की अनोखी खेती भी कह सकते हैं, अपनी किसानी नूं बचाउण वास्ते ते पंजाब नूं बसाउण बचाउण वास्ते डॉक्टर अवतार सिंह जी ते उन्हां दी समूह टीम कर रही है। असं जी पिछले 1.5 साल तो लगे हैं जी, 100% तो नहीं कामयाबी अं कहते, पर अभी 60% कामयाबी के पासे तुरे हैं तो उम्मीद है भी कामयाबी अभी कर लाँगे। ये मैं अपने हाँ जी, मैं 1.5 एकड़ कर रहे हैं। हाँ जी हाँ जी, तो जिथे साड़ी गलती लगती से असी गलती सुधारन की खातर तो इतने भी आप देख गए भी वाकई कुछ हो आता जो डॉक्टर साहब कहें। जो आप आम किसानों यह जी गल दसते वो नहीं मानते, जिमें असी हाँ इतने झोना वेख्या जी हूँ भी 32,000 आप सारा बीज लाना तो 1 एकड़ के आम आप किसी गल कही वो नहीं मानते। वो असी अज खुद वेखना आए हैं, मैं बस नाल वीर लैके आया किसानों, तो असी वेख के उन्होंने दुबारे दसांगे। ये प्रोजैक्ट वेख के सानू इत्थे बहुत खुशी हुई है, डॉक्टर साहब की बहुत वड्डी मेहनत आ ते किसानी नूं बचाउण वास्ते, ते कोई वो आपदा प्रॉफिट नहीं इह रखदे, कोई फीस नहीं रखदे। साडी दुआ भी उन्हां दी जिहड़ी टीम आ पंजाब की सेवा करे, मेरे पंजाब नूं ते सारे संसार नूं बचावे, ते पाणी तों आपां बच के रहिए, बचाउण की लोड़ नहीं। जो आप पाणी तों दूर हो गए तो आपां नूं लोड़ ही नहीं, ते सारे संसार दा इच मेरे हिसाब नाल बहुत वड्डी तकनीक आ ते आपां सारा साथ देईए उन्हां जिवें आप कर रहे हो पहलां। हैना ਜਿਹੜੀ ਦੀ ਐਜੂਕੇਸ਼ਨ ਆ ਇਸ ਸਿਸਟਮ ਦੀ ਸਾਰੇ ਦੀ, ਜਿਹੜੀ ਫਗਵਾੜਾ ਗੁੱਡ ਗਰੋਪ ਸਿਸਟਮ ਦੀ ਆਪਾਂ ਗੱਲ ਕਰਦੇ ਹਾਂ ਜੀ, ਐਜੂਕੇਸ਼ਨ ਬੰਦੇ ਨੇ ਲੈਣੀ ਹੋਵੇ ਇਹ ਕਿੱਦਾਂ ਲੋਕ ਤੁਸੀਂ ਕਿੱਦਾਂ ਲਈ ਹੈ ਐਜੂਕੇਸ਼ਨ ਦੇ ਬਾਰੇ? ਮੈਂ ਜਿਹੜੇ ਦਰਬਾਰੇ ਖਾਲਸਾ ਨੂੰ ਚਲਾ ਰਹੇ ਆ ਸਰਦਾਰ ਕੁਲਦੀਪ ਸਿੰਘ ਜੀ, ਮੈਂ ਦੇ ਕੇ ਪਿੰਡ ਆ ਉਹਨਾਂ ਦਾ, ਉਹ ਮੇਰੇ ਤੋਂ ਨੇੜੇ ਹੀ ਆ ਜੀ, ਸਾਡਾ 15-20 ਸਾਲਾਂ ਦੀ ਉਹਨਾਂ ਦੀ ਦੋਸਤੀ ਸੀ ਅਤੇ ਉਹਨਾਂ ਨੂੰ ਉਹਨਾਂ ਦੇ ਸੰਪਰਕ ਵਿੱਚ ਆਏ ਅਤੇ ਫਿਰ ਅਸੀਂ ਫਗਵਾੜੇ ਹੀ ਜਾ ਕੇ ਆਏ ਹਾਂ ਜੀ 5-6 ਵਾਰੀ। ਉੱਥੇ ਬਿਰਕ ਪਿੰਡਾਂ ਨਾਲ ਉਹਨਾਂ ਦਾ ਉੱਥੇ ਪ੍ਰੋਜੈਕਟ ਚੱਲ ਰਿਹਾ, ਇੱਕ ਪਿੰਡ ਹੋਰ ਆ ਅਤੇ ਅਤਲੇਟੇ ਵੀ ਇਹਨਾਂ ਦਾ ਪ੍ਰੋਜੈਕਟ ਚੱਲ ਰਿਹਾ। ਇਹ ਹੌਲੀ ਹੌਲੀ ਸਿੱਖਣ ਦਾ ਵੀ ਆਪਾਂ ਹੁਣ ਜੀ ਕਾਹਲੀ ਨਾ ਕਰੀਏ, ਜਿੱਥੇ ਆਪਾਂ 70 ਸਾਲ ਲਾਤੇ ਦੂਜੇ ਕੈਮੀਕਲ ਵਾਲੇ ਪਾਸੇ ਨੂੰ, ਅਤੇ ਆਪਾਂ 1-2 ਸਾਲ ਇਹਨਾਂ ਨੂੰ ਸਮਝ ਕੇ 2 ਕਨਾਲ ਤੋਂ ਸ਼ੁਰੂ ਕਰਕੇ ਤਾਂ ਜਿੰਨੀ ਮਰਜ਼ੀ ਖੇਤੀ ਕਰ ਸਕਦੇ ਹਾਂ। ਜਿਵੇਂ ਡਾਕਟਰ ਸਾਹਿਬ ਆਪ ਤਾਂ ਇਹ ਤਕਰੀਬਨ 65-70 ਏਕੜ ਤੱਕ ਕਰਦੇ ਆ ਪਿਛਲੇ 18 ਸਾਲਾਂ ਤੋਂ ਕਰ ਰਹੇ ਆ, ਅਤੇ ਮੈਨੂੰ ਉਮੀਦ ਆ ਵੀ ਆਪਾਂ ਸਿੱਖ ਕੇ ਜਿਵੇਂ ਇਹਨਾਂ ਦੀਆਂ ਜੂਨ 'ਤੇ ਵੀ ਮੀਟਿੰਗਾਂ ਚੱਲਦੀਆਂ, ਕੁਲਦੀਪ ਸਿੰਘ ਜੀ ਉਹਨਾਂ ਦਾ ਐਡਰੈਸ ਵਗੈਰਾ ਦੇ ਦਿੰਦੇ ਆ, ਅਤੇ ਆਪਾਂ 3 ਦਿਨ ਉਹ ਵੀ ਸੁਣ ਸਕਦੇ ਹਾਂ, ਕੋਈ ਕੁਐਸਚਨ ਆਪਾਂ ਕਲੀਅਰ ਕਰਨਾ ਹੈਗਾ। ਵੈਸੇ ਆਪਾਂ ਜੈਦਬਾਜ਼ੀ 'ਚ ਨਹੀਂ ਪੁੱਛਣਾ ਕੋਈ ਵੀ ਗੱਲ, ਆਪਾਂ ਡਾਕਟਰ ਸਾਹਿਬ ਨੂੰ ਹਮਦਰਦੀ ਦੇ ਨਾਲ ਵੀ ਆਪਾਂ ਨੂੰ ਇਹ ਕੋਈ ਘਾਟਾ ਤਾਂ ਨਹੀਂ ਜਾਂ ਕਿਵੇਂ ਆ, ਇਸ ਤਰ੍ਹਾਂ ਪੁੱਛ ਕੇ ਆਪਾਂ ਸ਼ੁਰੂ ਕਰੀਏ ਤਾਂ ਕਾਮਯਾਬ। ਜਿੰਨੇ ਕੁ ਲੋਕ ਕਿਸਾਨ ਕਰ ਰਹੇ ਤੁਹਾਡੇ ਲਿੰਕ ਦੇ ਵਿੱਚ ਹੋਣਗੇ, ਉਹ ਕੀ ਕਹਿ ਰਹੇ? ਜਿਹੜੇ ਝਾੜ ਦੀ ਗੱਲ ਕਰਦੇ, ਕਿਸਾਨ ਕੋਸ਼ਿਸ਼ ਨਹੀਂ ਕਰਦਾ ਨਵੀਂ ਚੀਜ਼ ਅਡੋਪਟ ਕਰਨ ਲਈ, ਵੀ ਪਹਿਲਾਂ ਯਾਰ ਬੜੇ ਪਰੇਸ਼ਾਨ ਹੈਗੇ ਆ ਅਤੇ ਨਵੀਂ ਚੀਜ਼ ਅਡੋਪਟ ਕਰੀਏ ਕਿਤੇ ਘਾਟਾ ਨਾ ਪੈ ਜਾਵੇ, ਪਹਿਲਾਂ ਬੜੇ ਪਰੇਸ਼ਾਨ ਆ। ਇਹ 'ਚ ਕੋਈ ਹੈ ਵੀ ਝਾੜ ਝੂੜ ਦਾ ਜ਼ਿਆਦਾ ਘਟਣ ਦਾ ਕਿੱਦਾਂ ਚੱਕਰ ਹੋਵੇ ਇਹਦੇ ਵਿੱਚ? ਹਾਂ, ਇਹ ਡਾਕਟਰ ਸਾਹਿਬ ਨੇ ਜਿਹੜੀ ਇਹਦੀ ਥਿਊਰੀ ਬਣਾਈ ਉਹ ਸਾਨੂੰ ਬਹੁਤ ਪਸੰਦ ਆਈ। ਉਹ ਕਹਿੰਦੇ ਵੀ ਤੁਸੀਂ 2 ਕਨਾਲਾਂ ਤੋਂ ਪਹਿਲਾਂ ਨਾ ਕਰੋ, ਕਿਸੇ ਵੀ ਹਾਲਾਤ ਦੇ ਵਿੱਚ 2 ਕਨਾਲਾਂ ਤੋਂ ਵੱਧ ਨਹੀਂ ਕਰਨਾ। ਉਹ ਆਪਣੇ ਇਲਾਕੇ ਦੇ ਮੁਤਾਬਕ, ਜਿਵੇਂ ਸਾਡਾ ਬਠਿੰਡਾ ਇਲਾਕਾ ਵੀ, ਅਸੀਂ ਉੱਥੇ ਕਿਹੜੀਆਂ ਫਸਲਾਂ ਲੈਣੀਆਂ ਚਾਹੁੰਦੇ ਹਾਂ, ਕਿਵੇਂ ਲੈਣੀਆਂ, ਉਹ ਆਪਾਂ ਨੂੰ ਜਦੋਂ ਆਪਾਂ ਸ਼ੁਰੂ ਕਰਿਆ ਕੰਮ ਉਹਦੀ ਪਤਾ ਲੱਗਣਾ। ਜੇ ਆਪਾਂ ਪਹਿਲਾਂ ਹੀ 5-10 ਏਕੜ ਲਾਵਾਂਗੇ ਫਿਰ ਕਿਸੇ ਨੇ ਵੀ ਤੁਹਾਡੇ ਗੁਆਂਢੀ ਨੇ, ਹਾਂਜੀ ਤੁਹਾਡੇ ਗੁਆਂਢੀ ਨੇ ਵੀ ਨਹੀਂ ਲਾਉਣਾ ਮੁੜ ਕੇ। ਅਤੇ ਇਹਨਾਂ ਦੀ ਜਿਹੜੀ ਬੇਨਤੀ ਆ ਉਹ ਮੈਨੂੰ ਬਹੁਤ ਸਹੀ ਲੱਗੀ ਆ। ਤੁਸੀਂ ਪ੍ਰੋਪਰ ਹਾਂਜੀ ਕਰੋ, ਹੈ ਨਾ, ਹਾਂਜੀ ਥੋੜ੍ਹੀ ਚੀਜ਼ ਥੋੜ੍ਹੇ ਥਾਂ ਤੋਂ ਕਰੋ, ਹਾਂਜੀ ਹਾਂਜੀ ਫਿਰ ਹੋ ਗਏ, ਫਿਰ ਹਾਂਜੀ ਹਾਂਜੀ ਹਾਂ ਉਦੋਂ ਬਾਅਦ ਫਿਰ ਤੁਸੀਂ ਵਧਾ ਸਕਦੇ। ਇਸ ਕਰਕੇ ਅੱਜ ਅਸੀਂ ਐਡੀ ਦੂਰੋਂ ਫਿਰ ਸ਼ੁਭ ਕੰਮ ਨੂੰ ਦੇਖਣ ਆਏ ਹਾਂ, ਅਤੇ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ।